पिछले दिन समराला दे लागे पिंड कुब्बे विखे मांगट बरियाम सिंह स्टेडियम विच स्वर्गीय कबड्डी कोच देवीदयाल शर्मा की याद नूं समर्पित पहला टूरनामेंट करवाया गया। इस टूरनामेंट दे विच मेजर लीग के खिडारियों के बड़े फसमें मुकाबले हुए। इस मौके उन्हां दी बेटी अनु शर्मा ने इस खेड मेले की जिम्मेवारी अपने मोढ़ियां ते लैके इस खेड मेले नूं बड़े सिस्टमैटिकली ढंग दे नाल चलवाया और खिडारियों ते दर्शकों दा जिहड़ा हजूम सी ओह एक एक कबड्डी एक एक जफ्फा एक एक रेड दे उत्ते ताड़ियां उठ उठ के मारदा नज़र आया। इस मौके कोच श्री देवीदयाल जी की बेटी अनु शर्मा ने अवतार आनंदपुरी नाल इस खेड मेले की जानकारी सांझी की। उन्होंने कहा कि कुछ समा होया फादर साहब नूं इस दुनिया तो गया, पहला टूरनामेंट उन्होंने याद नूं समर्पित सी, आने वाले समय के इस खेड मेले नूं होर उच्चा ते सुचा बनाया जाएगा। इस मौके उन्होंने जिगरी यार पहलवान गुरमेल सिंह ढेरी ने भी जानकारी सांझी कर दी, कहा कि इन्हां खेडां दी जिहड़ी रूपरेखा आने वाले समय के होर नज़र आएगी, क्योंकि देवीदयाल जी जो पंजाब नूं देण है वह घाटा कदे पूरा नहीं हो सकता। वो भावें फैडरेशन दे विच रहे क्लबां दे विच रहे भावें वह सरकार तक खिलाड़ियों की जां खेड प्रति कोई भी समस्या सी वो पहुँचाउण दा पूरा उपराला पूरा जतन करते रहे, सारी उम्र वह इस खेड स्टेडियम नूं समर्पित रहे अते कबड्डी खेड नूं समर्पित रहे। उन्हां दे नां दे उत्ते कुछ ना कुछ आने वाले समय के नवं देखण नूं मिलेगा। इस मौके काला माधपुर सबका कबड्डी स्टार उन्होंने भी अवतार आनंदपुरी ने जानकारी सांझी की कि उन्होंने कहा कि बहुत सारे खिलाड़ी ने जिहड़े कोच श्री देवीदयाल ने इस स्टेडियम के अपनी कुछड़ चो पैदा किए, पंजाबियों लई पंजाब लई पंजाबीयत लई माण वाली गल है। इस मौके पिंड के सरपंच ने भी ये जानकारी अवतार आनंदपुरी सांझी करदे कहा कि आने वाले समय के पिंड दे नाल रह करके खिलाड़ियों के नाल रह करके और खेड जगत के नाल जुड़िया हुई शख्सियतों नाल रह करके उन्होंने नाते कोई ना कोई स्टैचू जां कोई ना कोई यादगार कोई ऐसा बनाउण दा उपराला जरूर होवेगा। मांगट बरियाम सिंह स्टेडियम कुब्बे तो अवतार आनंदपुरी नाल कैमरामैन कुलविंदर संधु की रिपोर्ट। की कहना चाहोगे जी पिछलियां कबड्डियां नालों हुण तुसीं शुरुआत कीती है किवें लग रहा जी? मतलब कि पहले भी कबड्डियां होंदियां सीगियां, अजकल इनामां दी गल करिए इनाम भारे दिते जांदे ने तां कि प्लेयरां च उत्साह आवे। बिल्कुल जे यही कारण है कि इनामां दा प्राइस दा अमाउंट वध गया है, क्योंकि आपां सारे प्लेयर्स नूं उत्साहित करना चाहते हैं तो असीं चाहते हैं भी वध तों वध लोक कबड्डी नाल जुड़न ते उहनां दा भी लाइफस्टाइल बैटर हो, है ना? जिवें बाकी गेमां पापा जी नूं गया थोड़ा समां नशे दा दौर चल रिहा जी, नशे दा दौर च पंजाब इस च ਖੜਿਆ ਪਿਆ ਵਾ, ਉਹਦੇ ਬਾਰੇ ਤੁਹਾਡਾ ਨੌਜਵਾਨਾਂ ਨੂੰ ਕੀ ਕਹਿਣਾ? ਮੈਂ ਇਹੀ ਕਹੂੰਗੀ ਸਾਡੀ ਅਕੈਡਮੀ 'ਚ ਇਹ ਹਮੇਸ਼ਾ ਡਰੱਗ ਫਰੀ ਰਹੀ ਹੈ ਅਤੇ ਅਸੀਂ ਕਦੇ ਵੀ ਨਸ਼ੇ ਨੂੰ ਸਪੋਰਟ ਨਹੀਂ ਕੀਤਾ ਇੱਥੇ ਅਤੇ ਸਾਰੇ ਪਲੇਅਰਸ ਬਿਨਾਂ ਕਿਸੇ ਡਰੱਗਸ ਤੋਂ ਖੇਡਦੇ ਨੇ ਅਤੇ ਅਸੀਂ ਇਹਨੂੰ ਕਦੇ ਵੀ ਸਪੋਰਟ ਨਹੀਂ ਕਰਦੇ ਅਤੇ ਮੈਂ ਇਹੀ ਚਾਹੂੰਗੀ ਸਾਰੀ ਯੂਥ ਨੂੰ ਵੀ ਉਹ ਜੁੜਨ ਨਸ਼ੇ ਤੋਂ ਫਰੀ ਹੋ ਕੇ ਅਤੇ ਖੇਡਾਂ ਨਾਲ ਜੁੜਨ, ਕਿਉਂਕਿ ਇਹੀ ਸਭ ਤੋਂ ਚੰਗਾ ਜ਼ਰੀਆ ਹੈ ਆਪਣੇ ਆਪ ਨੂੰ। ਪਾਪਾ ਜੀ ਨੂੰ ਗਿਆ ਅਜੇ ਥੋੜ੍ਹਾ ਸਮਾਂ ਹੋਇਆ, ਪਹਿਲਾ ਟੂਰਨਾਮੈਂਟ ਹੋ ਰਿਹਾ, ਕੀ ਫੀਲਿੰਗ ਹੈ ਇਸ ਵਕਤ, ਕਿਵੇਂ ਮਨ ਕੀ ਕਹਿੰਦਾ ਤੁਹਾਡਾ? ਮੈਨੂੰ ਪਾਪਾ ਦੇ ਫਸਟ ਟੂਰਨਾਮੈਂਟ ਕਰਕੇ ਨਰਵਸ ਸਟ੍ਰੈਸ ਤਾਂ ਹੈ ਹੀ, ਕਿਉਂਕਿ ਇਹ ਬਹੁਤ ਹੀ ਇਮੋਸ਼ਨਲ ਮੂਮੈਂਟ ਹੈ ਮੇਰੇ ਲਈ। ਬਟ ਇਹਦੇ ਨਾਲ ਨਾਲ ਮੈਂ ਇਹ ਕਹੂੰਗੀ ਮੈਨੂੰ ਸਾਰਿਆਂ ਦੇ ਸਹਿਯੋਗੀਆਂ ਦਾ ਅਤੇ ਸਾਰੇ ਜਿਹੜੇ ਮੇਰੇ ਨਾਲ ਖੜ੍ਹੇ ਉਹਨਾਂ ਦਾ ਬਹੁਤ ਬਹੁਤ ਸਹਿਯੋਗ ਮਿਲਿਆ ਔਰ ਉਹ ਬਹੁਤ ਹੀ ਇਨਕਰੇਜਿੰਗ ਹੈ ਔਰ ਮੈਂ ਚਾਹੁੰਦੀ ਹਾਂ ਸਹਿਯੋਗ ਦੇ ਨਾਲ ਮੈਂ ਕੰਟੀਨਿਊ ਰੱਖਾਂ। ਆਉਣ ਵਾਲੇ ਸਮੇਂ 'ਚ ਇਹ ਨਿਰੰਤਰ ਜਾਰੀ ਰਹਿਣਗੇ ਜੀ? ਹਾਂਜੀ ਹਾਂਜੀ, ਇਹ ਅਸੀਂ ਟੀਮਾਂ ਵੀ ਐਵੇਂ ਹੀ ਜਾਰੀ ਰੱਖਾਂਗੇ ਜਿਵੇਂ ਸਾਡੀ ਅਲੰਕਾਰ ਅਕੈਡਮੀ ਟੀਮ ਖੇਡਦੀ ਹੈ ਅਤੇ ਅਸੀਂ ਟੂਰਨਾਮੈਂਟ ਵੀ ਹਰ ਸਾਲ। ਸਾਡੇ ਨਾਲ ਗੁਰਮੇਲ ਸਿੰਘ ਪਹਿਲਵਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਟੂਰਨਾਮੈਂਟ ਬਾਰੇ ਜੋ ਸ਼ੁਰੂਆਤ ਹੋਈ ਹੈ? ਅੱਜ ਜਿਹੜੀ ਸ਼ੁਰੂਆਤ ਹੋਈ ਹੈ, ਵੈਸੇ ਤਾਂ ਅਸੀਂ ਸੰਨ 1999 ਤੋਂ ਇੱਥੇ ਅਸੀਂ ਟੂਰਨਾਮੈਂਟ ਕਰਾਉਣ ਲੱਗੇ ਹਾਂ ਅਤੇ ਅਕੈਡਮੀ ਖੋਲ੍ਹੀ ਹੈ ਦੇਵੀਦਿਆਲ ਜੀ ਦੇ ਸ਼ਰਮਾ ਜੀ ਦੇ ਬੇਟੇ ਦੇ ਨਾਂ 'ਤੇ। ਤਾਂ ਮੈਨੂੰ ਵੀ ਉਹਨਾਂ ਨਾਲ ਤਕਰੀਬਨ ਉਸ ਤੋਂ ਪਹਿਲਾਂ ਵੀ ਅਸੀਂ ਸਾਨੂੰ ਤਕਰੀਬਨ 40 ਸਾਲ ਹੋ ਗਏ ਇਕੱਠਿਆਂ ਨੂੰ। ਅਸੀਂ ਲੁਧਿਆਣਾ ਕਬੱਡੀ ਐਸੋਸੀਏਸ਼ਨ ਦਾ ਮੈਂ ਪ੍ਰਧਾਨ ਹਾਂ, ਦੇਵੀਦਿਆਲ ਸ਼ਰਮਾ ਜੀ ਜਿਹੜੇ ਸੀਗੇ ਉਹ ਸੈਕਟਰੀ ਸੀਗੇ, ਜਨਰਲ ਸੈਕਟਰੀ ਸੀ।
ਅਤੇ ਅਸੀਂ ਇਹ ਜਿਹੜੀ ਟੀਮ ਬਣਾਈ ਸੀ ਉਹਨਾਂ ਦੇ ਨਾਂ 'ਤੇ ਬਣਾਈ ਸੀ ਅਤੇ ਸਾਡੀ ਟੀਮ ਜਿਹੜੀ ਪਹਿਲੀ ਵਾਰੀ ਜਦੋਂ ਆਪਣੇ 300 ਸਾਲਾਂ ਹੋਇਆ ਸੀ ਅਨੰਦਪੁਰ ਸਾਹਿਬ ਉੱਥੋਂ ਸਾਰੀਆਂ 'ਚੋਂ ਫਸਟ ਆਈ ਸੀ ਪੂਰੇ ਵਰਲਡ 'ਚੋਂ ਅਤੇ ਉਸ ਟਾਈਮ ਤੋਂ ਅਸੀਂ ਇੱਥੇ ਅਕੈਡਮੀ ਚਲਾਈ ਹੋਈ ਅੱਜ ਵੀ ਜਿਹੜੇ ਮੇਜਰ ਲੀਗ ਬਣੀ ਆ ਮੇਜਰ ਲੀਗ ਜਿਹੜੀ ਉਹਦੇ ਸਰਪ੍ਰਸਤੀ ਸ਼੍ਰੀ ਦੇਵਦਿਆਲ ਜੀ ਅਤੇ ਮੇਜਰ ਲੀਗ ਵੀ ਜਿਹੜੀ ਉਹਦੀ ਬੜੀ ਵੱਡੀ ਦੇਣ ਹੈ ਜਿੱਦਾਂ ਕਿ ਨੰਗਲ ਅੰਬੀਆਂ ਸੀਗੇ ਅਤੇ ਦੋਨੋਂ ਸੀਗੇ ਜਿਹੜੇ ਮੇਨ ਜਾਣੀ ਖਰਤੇ ਧੋਤੇ ਦੇ ਉਹਨਾਂ ਨੇ ਇਹ ਜਦੋਂ ਟੀਮ ਬਣਾਈ ਸੀ ਉਦੋਂ ਮੈਂ ਵੀ ਉਹਨਾਂ ਦਾ ਸਹਿਯੋਗ ਪਾਇਆ ਨਾਲ ਅਤੇ ਇਹ ਜਿਹੜਾ ਟੂਰਨਾਮੈਂਟ ਹੈ ਮੈਂ ਇਹ ਜਿਹੜਾ ਚੱਲਦਾ ਰਹੂਗਾ ਉਹਦੇ ਨਾਂ 'ਤੇ ਵੱਡੇ ਵੱਡੇ ਇਨਾਮ ਨੇ ਜਿੱਦਾਂ 2.5 ਲੱਖ ਦਾ ਫਸਟ 2 ਲੱਖ ਦਾ ਸੈਕਿੰਡ ਉਸ ਤੋਂ ਬਾਅਦ 80,000 ਰੁਪਏ ਦਾ ਇਨਾਮ ਹੈ ਫਿਰ 50,000 ਰੁਪਏ ਦਾ ਪਾਰਟੀਸਪੇਸ਼ਨ 60,000 ਦਾ ਸੋ ਇੱਥੇ ਇਨਾਮ ਵੱਡੇ ਨੇ ਨਾਮ ਵੀ ਉਹਨਾਂ ਦਾ ਬਹੁਤ ਵੱਡਾ ਹੈ ਸਾਨੂੰ ਉਹਨਾਂ ਦਾ ਘਾਟਾ ਤਾਂ ਬਹੁਤ ਪਿਆ ਮੇਰੇ ਵੱਡੇ ਭਾਈ ਸੀ ਕੋਈ ਵੀ ਗੱਲ ਹੋਣੀ ਉਹਨਾਂ ਮੈਨੂੰ ਸਲਾਹ ਜ਼ਰੂਰ ਕਰਦੀ ਪਰ ਉਹਨਾਂ ਦੇ ਜਾਣ ਨਾਲ ਸਾਨੂੰ ਘਾਟਾ ਪਿਆ ਪਰ ਅਸੀਂ ਉਹਦੀ ਯਾਦ ਨੂੰ ਤਾਜ਼ਾ ਰੱਖਣ ਲਈ ਇਹ ਪਹਿਲਾ ਟੂਰਨਾਮੈਂਟ ਕਰਾਇਆ ਬੇਟੀ ਉਹਨਾਂ ਦੀ ਅਨੂ ਸ਼ਰਮਾ ਜੀ ਜਿਹੜੇ ਉੱਥੋਂ ਆਏ ਨੇ ਆਪਣੇ ਕੈਨੇਡਾ ਰਹਿੰਦੇ ਨੇ ਪਰ ਇਹਨਾਂ ਨੇ ਇੱਕ ਪ੍ਰਣ ਕੀਤਾ ਕਿ ਜਿਹੜਾ ਸਾਡੀ ਅਕੈਡਮੀ ਏਸ਼ੀਆ ਚੈਂਪੀਅਨਸ਼ਿਪ ਫਿਰ ਪਾਕਿਸਤਾਨ 'ਚ ਤੀਜੀ ਅਸੀਂ ਏਸ਼ੀਆ ਚੈਂਪੀਅਨਸ਼ਿਪ ਕਰਾਈ ਮੇਰੇ ਨਾਲ ਉਹਨਾਂ ਦੇ ਬਾਹਰ ਇੰਗਲੈਂਡ ਵੀ ਕੈਨੇਡਾ ਵੀ ਔਰ ਈਰਾਨ ਪਾਕਿਸਤਾਨ ਸਾਰੇ ਪਾਸੇ ਉਹਨਾਂ ਦੀ ਬਹੁਤ ਯੋਗਦਾਨ ਸੀ ਉਹਨਾਂ ਦਾ ਨਾਲ ਰਿਹਾ ਅਤੇ ਜਿਹੜੇ ਵਰਲਡ ਕੱਪ ਨੇ ਉਹ ਵੀ ਅਸੀਂ ਰਲ ਕੇ ਇੱਕ ਸਕੀਮ ਬਣਾਈ ਸੀਗੀ ਅਤੇ ਜਿਹਦੇ ਵਿੱਚ ਅਸੀਂ 4-5 ਆਦਮੀ ਰਲ ਕੇ ਸਾਡੇ ਪ੍ਰਧਾਨ ਸੀਗੇ ਮਲੂਕਾ ਸਾਹਿਬ ਅਤੇ ਮੱਲੀ ਸਾਹਿਬ ਸੀਗੇ ਜਨਰਲ ਸੈਕਟਰੀ ਅਸੀਂ ਉਦੋਂ ਅਕਾਲੀ ਸਰਕਾਰ ਸੀ ਅਤੇ ਉਸ ਟਾਈਮ 'ਤੇ ਅਸੀਂ ਉਹਨਾਂ ਦਾ ਸਹਿਯੋਗ ਲੈ ਕੇ ਜਿਹੜੇ ਉਹ ਵਰਲਡ ਕੱਪ ਕਰਾਏ ਉਹਦੇ ਵਿੱਚ ਸਾਰੇ ਜਿੰਨੇ ਵਰਲਡ ਕੱਪ ਨੇ ਕਿਸੇ ਵਿੱਚ ਇਹ ਡਾਇਰੈਕਟਰ ਰਹੇ ਕਿਸੇ ਵਿੱਚ ਇਹ ਟੀਮ ਦੇ ਆਪਣੇ ਇੰਡੀਆ ਟੀਮ ਦੇ ਕੋਚ ਰਹੇ ਹੋਰ ਇਹਨਾਂ ਦਾ ਜੂਰੀ ਦੇ ਵਿੱਚ ਮੈਂ ਵੀ ਮੈਂਬਰ ਰਹਿੰਦਾ ਰਿਹਾ ਪਰ ਇਹਨਾਂ ਦਾ ਵੱਡਾ ਵਿੱਚ ਯੋਗਦਾਨ ਹੁੰਦਾ ਸੀ ਉਹ ਘਾਟਾ ਤਾਂ ਪੂਰਾ ਹੋਣਾ ਨਹੀਂ ਪਰ ਕੋਸ਼ਿਸ਼ ਕਰਾਂਗੇ ਵਾਹਿਗੁਰੂ ਮਿਹਰ ਕਰੇ ਉਹਨਾਂ ਦੇ ਨਾਂ ਨੂੰ ਨੀਵਾਂ ਨਹੀਂ ਹੋਣ ਦੇਵਾਂਗੇ ਹੋਰ ਉੱਚਾ ਚੱਕਾਂਗੇ ਹਾਂਜੀ ਕੀ ਕਹਿਣਾ ਜੀ ਤੁਹਾਡਾ ਇਹ ਜੰਗ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਕੋਚ ਸਾਹਿਬ ਸੀ ਇਹ ਸਾਡੇ ਸੀਨੀਅਰ ਸੀ ਅਸੀਂ ਇਹਨਾਂ ਦੇ ਅੰਡਰ ਕਬੱਡੀ ਖੇਡਦੇ ਰਹੇ ਹਾਂ ਜੀ ਅਤੇ ਇਹਦਾ ਬਹੁਤ ਵੱਡਾ ਨਾਂ ਸੀ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਦੀਆਂ ਜਿਹੜੀਆਂ ਯਾਦਾਂ ਨੂੰ ਤਾਜ਼ਾ ਰੱਖਾਂਗੇ ਔਰ ਜੋ ਨਵੀਂ ਪਨੀਰੀ ਹੈ ਉਹ ਇਸੇ ਸਟੇਡੀਅਮ ਦੇ ਵਿੱਚ ਪੈਦਾ ਕਰਾਂਗੇ ਨਸ਼ਿਆਂ ਤੋਂ ਰਹਿਤ ਕਰਾਂਗੇ ਆਉਣ ਵਾਲੇ ਟਾਈਮ ਸਾਡਾ ਇਹੀ ਆਉਣ ਵਾਲੇ ਟਾਈਮ 'ਚ ਤੁਸੀਂ ਕਿਹੜੀ ਕਿਹੜੀ ਜਗ੍ਹਾ ਖੇਡੇ ਹੋ ਜੀ ਮੈਂ ਜੀ ਕਦੋਂ ਤੋਂ ਸ਼ੁਰੂ ਕੀਤਾ ਖੇਡ ਦਾ ਸਫ਼ਰ ਸਨ ਅਸੀਂ 80 ਦੇ ਵਿੱਚ ਸ਼ੁਰੂ ਕੀਤਾ ਸੀ ਜੀ ਜੀ ਅਸੀਂ ਪਿੰਡ ਪੱਧਰ 'ਤੇ ਖੇਡਦੇ ਰਹੇ ਹਾਂ ਜੀ ਜੀ ਉਸ ਤੋਂ ਬਾਅਦ ਸਨ 93 ਵਿੱਚ ਇੰਗਲੈਂਡ ਖੇਡ ਕੇ ਆਏ ਸੀ ਉਸ ਤੋਂ ਬਾਅਦ ਕੈਨੇਡਾ ਗਏ ਸੀ ਉੱਥੇ ਖੇਡ ਕੇ ਆਏ ਸੀ ਜੀ ਜੀ ਹਾਂਜੀ ਤੁਹਾਡਾ ਹੀ ਕਹਿਣਾ ਜੀ ਇਸ ਟੂਰਨਾਮੈਂਟ ਲੈ ਕੇ ਜੀ ਮੇਰਾ ਨਾਮ ਸੁਰਿੰਦਰ ਕਾਲਾ ਜੀ ਮੈਂ ਇਸ ਟੂਰਨਾਮੈਂਟ ਦੇ ਲਈ ਇਹਦੇ ਅਕੈਡਮੀ ਦੇ ਵਿੱਚੋਂ ਇਹਨਾਂ ਗਰਾਊਂਡਾਂ ਦੇ ਵਿੱਚੋਂ ਮੈਂ ਮਿਹਨਤ ਕਰਕੇ ਅੰਤਰਰਾਸ਼ਟਰੀ ਪੱਧਰ 'ਤੇ ਮੈਂ ਖੇਡਿਆ ਸ਼੍ਰੀ ਕੋਚ ਸ਼੍ਰੀ ਦੇਵੀ ਦਿਆਲ ਜੀ ਕੋਚ ਸਾਹਿਬ ਦੇ ਨਾਲ ਮੈਂ ਪਾਕਿਸਤਾਨ ਖੇਡ ਕੇ ਆਇਆ ਉਦੋਂ ਸਾਡੀ ਟੀਮ ਜਿਹੜੀ ਆ ਉੱਥੋਂ ਜਿੱਤ ਕੇ ਆਈ ਸੀਗੀ ਉਸ ਤੋਂ ਬਾਅਦ ਇੰਗਲੈਂਡ ਕੈਨੇਡਾ ਅਮੈਰੀਕਾ ਮੈਂ ਖੇਡ ਕੇ ਆਇਆ ਸਾਨੂੰ ਕੋਚ ਸਾਹਿਬ ਦਾ ਨਾਂ ਪੂਰਾ ਹੋਣ ਵਾਲਾ ਘਾਟਾ ਪਿਆ ਪਰ ਅਸੀਂ ਫਿਰ ਵੀ ਹੌਸਲੇ ਨਾਲ ਉਹਨਾਂ ਦੇ ਸੁਪਨਿਆਂ ਨੂੰ ਜੋ ਉਹਨਾਂ ਦੇ ਮਨ 'ਚ ਅਧੂਰੇ ਰਹਿ ਗਏ ਨੇ ਅਸੀਂ ਉਹਨਾਂ ਸੁਪਨਿਆਂ ਨੂੰ ਪੂਰੇ ਕਰਾਂਗੇ ਸਾਡਾ ਸ਼੍ਰੀ ਦੇਵੀ ਦਿਆਲ ਜੀ ਦਾ ਨਾਂ ਕਬੱਡੀ ਦੇ ਇਤਿਹਾਸ ਵਿੱਚ ਸਿਧਾਈ ਦੇ ਅੱਖਾਂ ਦੇ ਵਿੱਚ ਲਿਖਿਆ ਜਾਊਗਾ ਅਤੇ ਯਾਦ ਕੀਤਾ ਜਾਂਦਾ ਹੈ ਅਸੀਂ ਇਸ ਅਕੈਡਮੀ ਦਾ ਜਿਹੜਾ ਪਲੇਅਰ ਨੇ ਉਹਨਾਂ ਦੀ ਪ੍ਰੈਕਟਿਸ ਵੀ ਕਰਾਵਾਂਗੇ ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਆਪਣੇ ਜਿੱਥੇ ਪਹਿਲਾਂ ਪਲੇਅਰ ਖੇ ਅੰਤਰਰਾਸ਼ਟਰੀ ਪੱਧਰ 'ਤੇ ਖੇਡੇ ਨੇ ਉਹ ਦੂਸਰੇ ਪਲੇਅਰ ਵੀ ਅਸੀਂ ਤਿਆਰ ਕਰਕੇ ਉਹਨੂੰ ਅੰਤਰਰਾਸ਼ਟਰੀ ਪੱਧਰ 'ਤੇ ਖਿਡਾਉਣਗੇ ਬਹੁਤ ਹੀ ਸਾਡੇ ਭਾਰਤ ਦੇ ਸਤਿਕਾਰਯੋਗ ਸ਼ਰਮਾ ਕਬੱਡੀ ਕੋਚ ਇੰਟਰਨੈਸ਼ਨਲ ਖਿਡਾਰੀ ਤੇ ਉਹਨਾਂ ਦਾ ਅੱਜ ਪਹਿਲਾ ਕਬੱਡੀ ਮੇਜਰ ਲੀਗ ਕੱਪ ਮਨਾਇਆ ਜਾ ਰਿਹਾ ਤੁਹਾਡੀ ਬੇਟੀ ਅਨੁਦੀਤਾ ਕਰਨ ਵਾਸੀ ਗ੍ਰਾਮ ਪੰਚਾਇਤ ਪੰਜ ਗ੍ਰਾਮ ਪੰਚਾਇਤ ਦੀ ਖੇਡ ਪ੍ਰੇਮੀਆਂ ਦੀ ਕਰਨ ਵਾਸੀ ਜਾਂਦਾ ਪੂਰੇ ਸਹਿਯੋਗ ਦੇ ਨਾਲ ਇਹ ਨੰਬਰ ਰੱਖਿਆ ਗਿਆ ਹੈ ਔਰ ਹਰੇਕ ਸਾਲ ਸਾਲਾਨਾ ਬਸੇ ਪਿੰਡ ਤੋਂ ਬਾਅਦ ਪਿੰਡ ਦੇ ਸਹਿਯੋਗ ਦੇ ਨਾਲ ਜੋ ਵੀ ਆਪਣੇ ਕਬੱਡੀ ਪਲੇਅਰ ਹੋਣਗੇ ਉਹਨਾਂ ਦੇ ਨਾਲ ਦੇ ਸਾਂਝੇ ਬੱਚ ਕੇ ਬੈਠ ਕੇ ਜੋ ਵੀ ਪ੍ਰੋਗਰਾਮ ਦੇਖਿਆ ਜਾਊਗਾ ਮੁਕਾਬਲੇ ਹੋਣਗੇ।